ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਿਲਕੁਲ ਨਵਾਂ ਡਿਜ਼ਾਈਨ ਲੈ ਕੇ। ਇਸ ਡਿਜ਼ਾਈਨ ਨੂੰ ਤੁਸੀਂ ਲੇਡੀ ਜੈਂਟਸ ਬੇਬੀ ਸਵੱਟ ਕੋਟੀ ਜੈਕਟ ਤੇ ਸਕੀਵੀ ਉੱਪਰ ਬਣਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਤੇ ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਹੈ। ਚਲੋ ਜੀ ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 4-4 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਪਹਿਲਾਂ ਤੁਸੀਂ ਆਪਣੀ ਮਨਪਸੰਦ ਦਾ ਬਾਰਡਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੀ ਸਾਈਡ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਹੈਲਪ ਜ਼ਰੂਰ ਕਰਿਓ ਜੀ। ਚਲੋ ਜੀ ਸ਼ੁਰੂ ਕਰਦੇ ਆਪਾਂ ਡਿਜ਼ਾਈਨ। ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, 2 ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਜਿਹੜਾ ਇਹ ਵਾਲਾ ਇੱਕ ਕੁੰਡਾ ਤੋਂ 3 ਕੁੰਡੇ ਬਣਾਵਾਂਗੇ ਸਿੱਧੇ ਬੁਣਦੇ ਹੋਏ। 1 ਇਹਨੂੰ ਉਤਾਰਾਂਗੇ ਨਹੀਂ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ 2 ਤੇ ਦੁਬਾਰਾ ਇਸ ਕੁੰਡੇ ਨੂੰ ਬੁਣਾਂਗੇ 3, ਧਾਗਾ ਅੱਗੇ ਕਰਾਂਗੇ, 3 ਕੁੰਡੇ ਉਲਟੇ, 1 2 3। ਜਦੋਂ ਆਪਣੇ ਸ਼ੁਰੂ ਕਰਨਾ ਉਦੋਂ ਆਪਣੇ 2 ਕੁੰਡੇ ਉਲਟੇ ਬਣਾਉਣੇ ਨੇ ਤੇ ਵਿਚਕਾਰ 3 ਕੁੰਡੇ ਜਿੰਨੀ ਵੀ ਜਗ੍ਹਾ ਤੇ ਆਉਣ ਤੇ ਐਂਡ ਦੇ ਵਿੱਚ ਵੀ ਆਪਣੇ ਕੋਲ 2 ਕੁੰਡੇ ਹੀ ਉਲਟੇ ਆਉਣਗੇ। ਧਾਗੇ ਪਿੱਛੇ ਕਰਾਂਗੇ, 1 ਕੁੰਡੇ ਤੋਂ 3 ਕੁੰਡੇ ਬਣਾਵਾਂਗੇ, 1 2 3, ਧਾਗਾ ਅੱਗੇ ਕਰਾਂਗੇ, 3 ਕੁੰਡੇ ਉਲਟੇ, 1 2 3, ਧਾਗਾ ਪਿੱਛੇ ਕਰਾਂਗੇ, 1 ਕੁੰਡੇ ਤੋਂ 3 ਕੁੰਡੇ ਬਣਾਵਾਂਗੇ, 1 ਵਲ ਪਾਵਾਂਗੇ 2 ਤੇ ਤੀਸਰਾ ਕੁੰਡਾ ਫੇਰ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, 3 ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, 1 ਕੁੰਡੇ ਤੋਂ 3 ਕੁੰਡੇ ਬਣਾਵਾਂਗੇ, 1 ਵਲ ਪਾਵਾਂਗੇ 2 ਤੇ 1 ਕੁੰਡਾ ਫੇਰ ਬਣਾਵਾਂਗੇ 3, ਧਾਗਾ ਅੱਗੇ ਕਰਾਂਗੇ, 2 ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। ਸ਼ੁਰੂ ਵਿੱਚ ਵੀ ਆਪਣੇ ਕੋਲ 2 ਕੁੰਡੇ ਉਲਟੇ ਸੀ, ਲਾਸਟ ਵਿੱਚ ਵੀ 2 ਕੁੰਡੇ ਉਲਟੇ ਨੇ, ਵਿਚਕਾਰ ਆਪਣੇ ਕੋਲੇ 3-3 ਕੁੰਡੇ ਨੇ ਉਲਟੇ। ਦੂਸਰੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, 2 ਕੁੰਡੇ ਸਿੱਧੇ ਬੁਣਾਂਗੇ ਜਿਹੜੇ ਉਧਰੋਂ ਆਪਣੇ ਉਲਟੇ ਬੁਣੇ ਸੀ, ਧਾਗਾ ਅੱਗੇ ਕਰਾਂਗੇ, ਜਿਹੜੇ 1 ਕੁੰਡੇ ਤੋਂ 3 ਕੁੰਡੇ ਬਣਾਏ ਸੀ ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਵਿਚਕਾਰਲਾ ਕੁੰਡਾ ਜਿਹੜਾ ਇਹਨੂੰ ਉਲਟਾ ਬੁਣਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਬਿਨ ਬੁਣਿਆ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, 3 ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਦੂਸਰਾ ਕੁੰਡਾ ਉਲਟਾ ਬੁਣਾਂਗੇ, ਤੀਸਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, 3 ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, 1 ਕੁੰਡਾ ਬਿਨ ਬੁਣਿਆ ਉਤਾਰਾਂਗੇ, ਦੂਸਰੇ ਕੁੰਡੇ ਨੂੰ ਉਲਟਾ ਬੁਣਾਂਗੇ, ਤੀਸਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, 3 ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਦੂਸਰਾ ਕੁੰਡਾ ਉਲਟਾ ਬੁਣਾਂਗੇ, ਤੀਸਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, 2 ਕੁੰਡੇ ਸਿੱਧੇ ਤੇ ਲਾਸਟ ਦਾ ਕੁੰਡਾ ਉਲਟਾ। ਤੀਸਰੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, 1 ਕੁੰਡਾ ਉਲਟਾ ਬੁਣਾਂਗੇ, ਧਾਗਾ ਪਿੱਛੇ ਕਰਾਂਗੇ, 1 ਉਲਟਾ ਕੁੰਡਾ ਤੇ 1 ਸਿੱਧਾ। ਅੱਗੇ ਦੀ ਸਿਲਾਈ ਪਾ ਕੇ ਇਸ ਤਰ੍ਹਾਂ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਸਿੱਧਾ, ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਲੁੱਕ ਤੋਂ ਇਹਨਾਂ ਦੋਹਾਂ ਕੁੰਡਿਆਂ ਦਾ 1 ਸਿੱਧਾ ਤੇ 1 ਉਲਟਾ, ਦੋਹਾਂ ਕੁੰਡਿਆਂ ਦਾ 1 ਕੁੰਡਾ ਕਰਦਾ ਇਸ ਤਰ੍ਹਾਂ। ਧਾਗਾ ਅੱਗੇ ਕਰਾਂਗੇ, 1 ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, 1 ਉਲਟਾ ਤੇ 1 ਸਿੱਧਾ, 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਸਿੱਧਾ, ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਲੁੱਕ ਤੋਂ ਇਹ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, 1 ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇਹ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਸਿੱਧਾ, ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਲੁੱਕ ਤੋਂ 2 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1
ਕੁੰਡਾ ਉਲਟਾ ਬੁਣਾਂਗੇ ਧਾਗਾ ਅੱਗੇ ਕਰਕੇ, ਧਾਗਾ ਪਿੱਛੇ, ਇੱਕੇ ਉਲਟਾ ਤੇ ਇੱਕੇ ਸਿੱਧਾ। ਦੇਖੋ ਜਿਹੜੇ ਆਪਣੇ ਦੋ ਕੁੰਡੇ ਨੇ ਇਹ ਅੱਗੇ ਦੀ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ। ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਤੇ ਬੈਕ ਲੁੱਕ ਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਕੁੰਡਾ ਉਲਟਾ ਤੇ ਲਾਸਟ ਦਾ ਕੁੰਡਾ ਸਿੱਧਾ। ਹੁਣ ਆ ਗਿਆ ਜੀ ਆਪਾਂ ਚੌਥੀ ਸਿਲਾਈ। ਉਲਟੀ ਸਾਈਡ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਤੇ ਲਾਸਟ ਦਾ ਕੁੰਡਾ ਉਲਟਾ। ਡਿਜ਼ਾਈਨ ਦੀ ਆਪਣੀ 4 ਸਿਲਾਈਆਂ ਨੇ ਜਿਹੜੀਆਂ ਇਹ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, 1 2 3 4 4 ਕੁੰਡੇ ਉਲਟੇ, ਧਾਗਾ ਪਿੱਛੇ। ਜਿਹੜਾ ਇਹ ਉਲਟਾ ਕੁੰਡਾ ਰਹਿੰਦਾ ਇਹ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡੇ ਤੋਂ 3 ਕੁੰਡੇ ਕਰਾਂਗੇ, ਦੂਸਰਾ ਬਲ ਪਾਵਾਂਗੇ, ਇੱਕ ਕੁੰਡਾ ਫੇਰ ਬੁਣਾਂਗੇ, 3 ਕੁੰਡੇ ਹੋ ਗਏ, 3 ਕੁੰਡੇ ਉਲਟੇ ਬੁਣਾਂਗੇ, 1 2 3, ਧਾਗਾ ਪਿੱਛੇ ਕਰਾਂਗੇ, ਇਹ ਉਲਟੇ ਕੁੰਡੇ ਤੇ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡੇ ਦੇ 3 ਕੁੰਡੇ ਕਰਾਂਗੇ, 1 2 3, 3 ਕੁੰਡੇ ਉਲਟੇ, ਇੱਕ ਕੁੰਡੇ ਤੋਂ 3 ਕੁੰਡੇ ਬਣਾਵਾਂਗੇ ਸਿੱਧੇ ਬੁਣ ਕੇ, 4 ਕੁੰਡੇ ਉਲਟੇ ਬੁਣਾਂਗੇ, 1 2 3 4 ਤੇ ਲਾਸਟ ਦਾ ਕੁੰਡਾ ਸਿੱਧਾ। ਪੰਜਵੀਂ ਸਿਲਾਈ ਦੇ ਵਿੱਚ ਆਪਣੇ ਇੱਧਰ ਸ਼ੁਰੂ ਦੇ ਵਿੱਚ ਵੀ 4 ਕੁੰਡੇ ਉਲਟੇ ਨੇ ਤੇ ਲਾਸਟ ਵਿੱਚ ਵੀ 4 ਕੁੰਡੇ ਉਲਟੇ। ਛੇਵੀਂ ਸਿਲਾਈ ਸਿੱਧੀ ਸਾਈਡ ਉਲਟੀ ਸਾਈਡ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, 4 ਕੁੰਡੇ ਸਿੱਧੇ ਬੁਣਾਂਗੇ, 1 2 3 4, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਬਿਨ ਬੁਣਿਆ ਉਤਾਰਾਂਗੇ, ਦੂਸਰਾ ਕੁੰਡਾ ਉਲਟਾ ਬੁਣਾਂਗੇ, ਤੀਸਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਧਾਗਾ ਪਿੱਛੇ, 3 ਕੁੰਡੇ ਸਿੱਧੇ, ਧਾਗਾ ਅੱਗੇ, ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਦੂਸਰਾ ਕੁੰਡਾ ਉਲਟਾ ਬੁਣਾਂਗੇ, ਤੀਸਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਧਾਗਾ ਪਿੱਛੇ ਕਰਾਂਗੇ, 3 ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਪਹਿਲਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਦੂਸਰਾ ਕੁੰਡਾ ਉਲਟਾ, ਤੀਸਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਧਾਗਾ ਪਿੱਛੇ। ਲਾਸਟ ਦੇ ਵਿੱਚ ਆਪਣੇ ਕੋਲੇ 5 ਕੁੰਡੇ ਨੇ, ਉਹਨਾਂ 'ਚ 4 ਕੁੰਡੇ ਆਪਾਂ ਸਿੱਧੇ ਬੁਣਾਂਗੇ ਤੇ ਲਾਸਟ ਵਾਲਾ ਕੁੰਡਾ ਉਲਟਾ। ਸੱਤਵੀਂ ਸਿਲਾਈ ਸਿੱਧੀ ਸਾਈਡ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਅੱਗੇ ਕਰਾਂਗੇ, 3 ਕੁੰਡੇ ਉਲਟੇ, ਧਾਗਾ ਪਿੱਛੇ, ਇੱਕੇ ਉਲਟਾ ਤੇ ਇੱਕੇ ਜਿਹੜੇ 3 ਕੁੰਡਿਆਂ ਚੋਂ ਪਹਿਲਾ ਕੁੰਡਾ ਗਾ ਇਹਨਾਂ ਨੂੰ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਲੁੱਪ ਤੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਦੇਖੋ ਆਪਣਾ ਡਿਜ਼ਾਈਨ ਬਣ ਗਿਆ। ਧਾਗਾ ਅੱਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ, ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਲੁੱਪ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇਹ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ, ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਲੁੱਪ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 3 ਕੁੰਡੇ ਉਲਟੇ ਤੇ ਲਾਸਟ ਦਾ ਕੁੰਡਾ ਸਿੱਧਾ। 8ਵੀਂ ਸਿਲਾਈ ਉਲਟੀ ਸਾਈਡ ਪਹਿਲਾ ਕੁੰਡਾ ਉਤਾਰਾਂਗੇ,
धागा पिछे करांगे 3 कुंडे सीधे, धागा अगे करांगे 3 कुंडे उल्टे, धागा पिछे 1 कुंडा सीधा, धागा अगे 3 कुंडे उल्टे, धागा पिछे 1 कुंडा सीधा, धागा अगे 3 कुंडे उल्टे, धागा पिछे 1 कुंडा सीधा, धागा अगे सॉरी 1 कुंडा नहीं तो 3 कुंडे अपने कोले सीधे आउणगे लास्ट दे विच। शुरू दे विच भी अपने कोल 3 कुंडे सीधे सी, लास्ट भी। लास्ट वाला कुंडा जिहड़ा ये अपना बाजू उल्टा 8 सिलाइयां दे विच जिहड़ा ये अपना डिज़ाइन बन के कंप्लीट हो गया। देखो डिज़ाइन बने हुए कितना खूबसूरत लगता। इन्हां 8 सिलाइयां नूं बार बार रिपीट करते जाओ तो एक शानदार डिज़ाइन तैयार करते। थैंक यू।